स्टेज तो भेजा जा रहा है भरोसा दवाने ते ही असी उन्हूं पोस्टपोन किया ना कि बिल्कुल बंद। जे सरकार 23 मार्च नूं नहीं करदी असी 31 मार्च तक उड़ीक करते हैं किते हुए कमिटमेंट के अनुसार, नहीं उस तो बाद असी वड्डा एक्शन भी करना ते 51 ते 100 सिंघां दा जथा असी उस तो बाद शुरू करना। 9 बंदी सिंघां दी रिहाई लई जिथे असी इस मोर्चे वालों पूरी वो कर रहे हैं उत्थे भाई अमृतपाल सिंह की रिहाई लई भी यतन हुंदे रहणगे। सो इस तरह मोर्चे वालों सारिया सिख संस्थावां धार्मिक जथेबंदियां किसान जथेबंदियां समाजिक जथेबंदियां उन्हां नूं अपील की जाती है कि वध तो वध इस मोर्चे विच हाजरी लवाउण, बहीरां कत्त के आउण। जिस तरह के 22 मार्च का भी एक सरकार वालों कोर्ट का आसरा लैके एक हौआ बनाया गया भी इस मोर्चे नूं चुकाया जाएगा। सो असी अज क्लीयर करते हैं भी ना मोर्चा उठना ना कोई सरकार दे इस तरह के दबाव आना। इस असी संगतां नूं अपील करते हैं भी वह बिना डर भय तो इत्थे अपने हाजिर हो ता कि असी वड्डी गिणती विच हो के अपने उन्हां मुद्दयां नूं सरकार तो हल करा सकीए। सो इस तरह ये साडी अज दी प्रेस कॉन्फ्रेंस सी जो असी थोड़े रूबरू होए हैं। बाकी ये बारे राजा राज सिंह जी करेंगे। एक सवाल है, रात जो थोड़े वालों कॉल दी गई सी भी जिहड़ा उत्थे धरना लगा सोहणा साहिब गुरुद्वारा साहिब दे बाहर भी उन्हों कल तक दे ही मतलब कीते जांदा सरकार नूं समां दित्ता जांदा, उस तों बाद अमृतपाल दे जिहड़े कह सकदे जिहड़े बंदी दे कुछ मैंबर सीगे उन्होंने कहा कि साडे नाल सलाह नहीं कीती गई असीं इत्थे बैठांगे ते हुण इत्थे बैठे। वैसे थोड़ा मैं दस दिया भी साडा अंदरूनी मसला उस तो पहला साड़ी सलाह हो के उन्होंने मेन जोध सिंह है उत्थे कुलविंदर सिंह एक दिन सरूप सिंह उन्होंने दो सिंह मेरी ते बाबा कुलविंदर सिंह की कार च बैठ के मीटिंग हुई है उन्होंने पूरी सहमति ली गई है। पर फिर भी चलो कोई नौजवानों का कोई हो जाता असी फिर भी उन्होंने सपोर्ट करते हैं पर साडे आपसी कोई बखरेवा नहीं है इसते भी उन्होंने साडे कहे तो धरना वो मुलतवी किया या नहीं किया ये साडा अंदरूनी मसला है। वाहिगुरु जी का खालसा वाहिगुरु जी की फतेह। जिहड़ी अज दी प्रेस कॉन्फ्रेंस आ वो पंजाब दे जिहड़े हालात ने पंजाब गौरमेंट आ चाहे सेंट्रल सरकार आ वो पंजाब दे विच इक दहशत दा माहौल पैदा कर रही है। पंजाब दे विच दहशत दा माहौल डर पाया जा रहा भगवंत मान सेंटर दे कोल जाके उतों कंपनियां लेके आया 40-50 किनियां लेके आया फौज दियां सारे दफे दफे तो फौज ला दी ते कल जिहड़ा वारदात करी है इन्हां ने भाई अमृतपाल सिंह दे नाल उन्हां दे साथियों दे नाल किस तरह उन्हूं एक वड्डा अतवादी पेश किया गया भी वह भज गया गिरफ्त दे विच नहीं आया मगर उन्हां दी गड्डियां लाइया गई गड्डियां तोड़िया भी गई ये चंगी गल नहीं। पहला सरकार सानूं यह दसे भी उहदे उत्ते केस की आ जिहड़ी वजह करके उन्हूं फड़िया उहदे उत्ते केस की चीज़ आ उन्हें की करता है हजे माड़ा ते नाले संगतां नूं बेनती है पंजाब दियां नूं भारत दियां नूं देश देश विच बैठियां नूं कि अमृतपाल इन्हां नूं सुविधा इस करके आ कि वह अमृत छकाउंदा गुरु दे लड़ लाउंदा ते पंजाब दे विचों जिहड़ा नशा कर दे नौजवानों नूं उह हटा के अमृत छका के गुरु वाले बना रहा। सरकारां नूं ये चंगा नहीं लगता जिहड़ा नशे का इलाका वो भाई अमृतपाल ने पंजाब में तोड़ता सी जिहड़ी नौजवानी है हज़ारां की गिणती दे विच नशे छड गई सी ते इस करके जो भी घटनावां पंजाब दे विच वरतियां जो कल वरतारा होया इहदी असीं सख्त शब्दां विच निंदिया करदे हां ते हुण पूरा पंजाब आ जिहड़ा वो सड़कां दे उतरिया होया सुभनाव वाले महापुरख बाबा जी हुणी जिहड़ा हरी के पत्तन का पुला उत्थे 50,000 तो उपर जी संगत आ पहुंची आ उत्थे जाम किया हुआ आनंदपुर साहब जाम किया रोपड़ वाली साइड बंद की हुई है होर भी बहुत थावान से जाम किया हरियाणा सरसा के जी सड़क वो भी जाम हो चुकी आ
तो अमरीका तो सानू फोन आए थे तो भाई जयपाल सिंह होना जिहड़ियां एम्बेसी आ भारत दी उहनूं पक्के तौर पर कैलीफोर्निया दे विच बंद कर दिता गया। स्काटलैंड जिहड़ा उत्थे भी सारे बंद करते ने। जर्मन दे विच भी हो रहा प्रोटेक्ट। सारे जिहड़ा विदेशां दे विच भी जिहड़े सिख जथेबंदियां ने वह सारे उत्थे भाई अमृतपाल साहब जिहड़ी हुई आ गिरफ्तारी उहदे विरोध दे विच जिहड़ा है वह सारे विरोध कर रहे ने। ये सरकार नूं असीं कहिंदे आ वी तुसीं तुरंत भाई अमृतपाल सिंह छड्डो। उहने की इहो जिहा करता वी उह तां फड़िया वी उह अमृत छकाउण लग पिया ते जिहड़ा नशा विकदा सी पंजाब दे विच उहनूं ठल पाई आ। सरकारां ने ठल पाउणी सी, भाई अमृतपाल साहब ठल पा रहा तां इहनां दे चौदा तां उहनां ने इह सारा जिहड़ा ढगवंज रचिया गया। हुण पुलिस ने भगौड़ा करार दित्ता उहनूं, हो सकदा उह एनकाउंटर भी कर सकदी आ। मैं पंजाब दे लोकां नूं बेनती करना चाहुंदा अज भाई अमृतपाल सिंह ते उहदे साथियां नाल इह वर्तारा पुलिस ने करिया, कल नूं साडे नाल भी जां तुहाडे नाल भी हो सकदा करनगे इह लाजमी। इहनां दे सेंटर सरकार दे अखां दे विच पंजाब रड़कदा, नौजवानी रड़कदी आ। इस करके सानूं सारिआं नूं हंबला मारना चाहीदा, उहनां दे हक दे विच आउणा चाहीदा। तुहाडा घरां दे विच बैठ के नहीं सरना, जे सरदा बैठे रहो कोई गल नहीं ते फिर देखी जाओ जो गुरु वर्तारा करेगा। इत्थे इक पासे कौमी इंसाफ मोर्चा लग्गिया होया जिहड़े बंदी सिंह ने उहनां नूं रिहा करवाउण वास्ते, दूसरे पासे जिहड़ी सरकारां ने साडे नवें बंदी सिंह होर बना रहे ने। सजणा तां उहनां नूं की आ ते हुण पंजाब दे लोकां नूं समझणा पऊगा। जिहड़ियां पंथक धिरां ने मैं सारिआं नूं अपील करना चाहुंदा कौमी इंसाफ मोर्चे वल्लों इक कल नूं जिहड़ी सारिआं पंथक धिरां वल्लों मीटिंग असीं बुलाई आ सारिआं नूं टैलीफोन बापू जी नूं भी कहा जिथे जिथे पंथक जथेबंदियां ने सारिआं इत्थे मोर्चे ते पहुँचण। जिहड़ा अगला प्रोसैस आ उह अगला जिहड़ा प्रोग्राम आ संगतां नूं दित्ता जाऊगा जिहदे विच सरदार सिमरजीत सिंह मान जी ने, उहनां नूं भी असीं अपील करदे हां। भाई दलजीत सिंह जी बिट्टू जिहड़े उह भी उहनां नूं भी अपील कीती जांदी दल खालसा जिन्नी भी जथेबंदियां ने सारिआं इत्थे पहुँचण, क्योंकि जे असीं हुण पंथक धिरां ना इकट्ठियां होईआं तां इहनां ने सानूं कल्ले कल्ले नूं मारना। इत्थे आओ बैठो रणनीति बणाईए आपां। कौमी इंसाफ मोर्चा जिहड़ा लग्गिआ होइआ इहदी चढ़दी कला दे विच वी आपां नूं इत्थे बैठण दी वी जरूरत आ, क्योंकि इह कौमी इंसाफ मोर्चा जिहड़ा ਇਹ ਪੰਥ ਨੂੰ ਇਕੱਤਰਤਾ ਕਰਨ ਵਾਸਤੇ ਇੱਕ ਐਸਾ ਪਲੇਟਫਾਰਮ ਆ ਜਿਹਦੇ ਵਿੱਚ ਸਾਰਾ ਪੰਥ ਬੇਝੁਝਕ ਹੋ ਕੇ ਪਹੁੰਚ ਸਕਦਾ। ਇੱਥੇ ਅਸੀਂ ਇਕੱਠੇ ਹੋ ਸਕਦੇ ਹਾਂ ਇੱਕ ਪਲੇਟਫਾਰਮ ਦੇ ਉੱਤੇ, ਇੱਕ ਇਨਸਾਨ ਥੱਲੇ ਬੈਠ ਕੇ ਅਸੀਂ ਜਿਹੜੀ ਇਹ ਮੋਰਚੇ ਦੀ ਵੀ ਅਗਵਾਈ ਕਰ ਸਕਦੇ, ਬੰਦੀ ਸਿੰਘਾਂ ਨੂੰ ਵੀ ਰਿਹਾ ਸਕਦੇ ਹਾਂ, ਹੋਰ ਬਹੁਤ ਸਾਰੇ ਪ੍ਰੋਗਰਾਮ ਦਿੱਤੇ ਜਾ ਸਕਦੇ ਨੇ ਇਸ ਪਲੇਟਫਾਰਮ 'ਤੇ ਕੌਮੀ ਇਨਸਾਨ ਮੋਰਚੇ ਦੀ। ਇਸ ਕਰਕੇ ਮੇਰੇ ਸਾਰੀਆਂ ਹੀ ਧਿਰਾਂ ਨੂੰ ਪੰਥਕ ਜਥੇਬੰਦੀਆਂ ਸੰਤ ਸਮਾਜ ਜਿੰਨੇ ਵੀ ਨੇ ਸਾਰੇ ਉਹ ਕੱਲ੍ਹ ਨੂੰ ਇੱਥੇ ਵਹੀਰਾਂ ਕੱਦ ਕੇ ਪਹੁੰਚਣਾ, ਆਪਾਂ ਮੀਟਿੰਗ ਕਰੀਏ ਅਤੇ ਬਾਪੂ ਜੀ ਹੁਣ ਨੁਮਾਇੰਦੀ ਕਰਨੀ ਜਿਸ ਦਾ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਵਕੀਲ ਸਾਹਿਬ ਬੈਠੇ ਨੇ, ਚਾਹਲ ਸਾਹਿਬ ਹੋਰ ਭਾਊ ਸਾਹਿਬ ਜੀ ਬੈਠੇ ਨੇ, ਸਾਰੇ ਜਿੰਨੇ ਵੀ ਨੇ ਸਾਡੇ ਨਾਲ ਬੈਠੇ ਨੇ ਨੁਮਾਇੰਦੇ ਨੇ, ਜਿਹੜੇ ਰਹਿ ਗਏ ਉਹ ਵੀ ਆਉਣਗੇ ਅਤੇ ਸਾਰੀ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਇੱਥੇ ਪਹੁੰਚੋ ਤਾਂ ਕਿ ਆਪਾਂ ਸੰਗਤ ਨਾਲ ਵਿਚਾਰ ਕਰਕੇ ਹੋਰ ਇਸ ਮੋਰਚੇ ਦੀ ਚੜ੍ਹਦੀ ਕਲਾ ਅਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਗ੍ਰਿਫਤਾਰ ਕੀਤਾ ਉਹਨਾਂ ਬਾਬਤ ਇੱਕ ਵੱਡਾ ਆਪਾਂ ਪ੍ਰੋਗਰਾਮ ਦਈਏ ਸੰਗਤ ਦੇ ਵਿੱਚ। ਅਸੀਂ ਜਿੱਥੇ ਜਿੱਥੇ ਮੋਰਚੇ ਲੱਗੇ ਹੋਏ ਨੇ ਪੰਜਾਬ ਦੇ ਵਿੱਚ ਸੰਗਤਾਂ ਨੇ ਰੋਡ ਘੇਰੇ ਹੋਏ ਨੇ, ਅਸੀਂ ਸਾਰਿਆਂ ਦੀ ਪੁਰਜ਼ੋਰ ਹਮਾਇਤ ਕਰਦੇ ਹਾਂ ਉਹਨਾਂ ਦੇ ਨਾਲ ਹਾਂ। ਅਤੇ ਜੇ ਇੱਥੋਂ ਅਸੀਂ ਮੋਰਚਾ ਛੱਡ ਕੇ ਜਾਂਦੇ ਹਾਂ, ਹੋ ਸਕਦਾ ਕੱਲ੍ਹ ਨੂੰ ਇਹ ਵੀ ਅਫਵਾਹਾਂ ਚੱਲ ਰਹੀਆਂ ਨੇ, ਖਬਰਾਂ ਵੀ ਕੱਲ੍ਹ ਆਈ ਜਾਂਦੀਆਂ ਸੀਗੀਆਂ ਵੀ ਸਰਕਾਰ ਮੋਰਚਾ ਵੀ ਉਠਾਲ ਸਕਦੀ ਹੈ 22 ਤਰੀਕ ਤੋਂ ਪਹਿਲਾਂ ਇਹਨਾਂ ਨੇ ਕਿਹਾ। ਅਸੀਂ ਇੱਥੇ ਜਿਹੜੇ ਨਿਹੰਗ ਸਿੰਘ ਆ ਜਥੇਬੰਦੀਆਂ ਦਲ ਪੰਥ ਨੇ, ਬਾਬਾ ਕੁਲਵਿੰਦਰ ਸਿੰਘ ਜੀ ਹੋਣੀ, ਬਾਬਾ ਮਾਨ ਸਿੰਘ ਜੀ, ਬੁੱਢਾ ਲਾਲੇ 96 ਕੋ ਜਿੰਨੇ ਵੀ ਜਥੇਬੰਦੀ ਨੇ ਸਾਰਿਆਂ ਨੇ ਅਸੀਂ ਮੋਰਚੇ ਜਿਹੜੀ ਘੇਰਾਬੰਦੀ ਸਖਤੀ ਦੇ ਨਾਲ ਕਰੀ ਹੋਈ ਆ, ਤਿਆਰ ਪ੍ਰਤਿਆਰ ਚੜ੍ਹਦੀ ਕਲਾ ਦੇ ਨਾਲ ਅਸੀਂ ਮੋਰਚੇ ਦੇ ਵਿੱਚ ਡਟੇ ਹੋਏ ਹਾਂ ਅਤੇ ਅਸੀਂ ਮੋਰਚੇ ਚੜ੍ਹਦੀ ਕਲਾ ਦੇ ਦਿਨ ਉੱਪਰ ਅਸੀਂ ਸਾਰੇ ਕੰਮ ਕਰ ਰਹੇ ਹਾਂ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਆਓ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚੋ ਅਤੇ ਆਪਾਂ ਇੱਕ ਪਲੇਟਫਾਰਮ ਉੱਤੇ ਇਕੱਠੇ ਹੋ ਕੇ ਉਹਨਾਂ ਨੌਜਵਾਨਾਂ ਦੀ ਜਿਹੜੀ ਗ੍ਰਿਫਤਾਰੀ ਕੀਤੀ ਆ ਉਹਨਾਂ ਨੂੰ ਸਰਕਾਰ ਬਿਨਾਂ ਸ਼ਰਤ ਤੁਰੰਤ ਰਿਹਾਅ ਕਰੇ, ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਆ ਜਿਹੜੀ ਸੈਂਟਰ ਸਰਕਾਰ ਆ ਉਹਨੂੰ ਵਿਰੋਧ ਭਾਰੀ ਝੱਲਣਾ ਪੈ ਸਕਦਾ। ਜੇ ਕੋਈ ਗੜਬੜ ਹੁੰਦੀ ਆ ਉਹਦੀਆਂ ਸਰਕਾਰਾਂ ਇਹ ਜ਼ਿੰਮੇਦਾਰ ਹੋਣਗੀਆਂ। ਬਾਪੂ ਜੀ, ਇੱਕ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਨੇ ਉਹਨਾਂ ਕੋਲੋਂ ਇਲੀਗਲ ਵੈਪਨ ਅਤੇ ਕਾਰਤੂਸ ਫੜੇ ਗਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਦੇਖੋ, ਸਰਕਾਰ ਪਹਿਲਾਂ ਵੀ ਜਿਹੜਾ ਪਿਛਲਾ ਦੌਰ ਚੱਲਿਆ ਉਹ 'ਚ ਵੀ ਆਪਣੇ ਕੋਲ ਤੋਂ ਹਥਿਆਰ ਪਾਉਂਦੀ ਰਹੀ ਹੈ। ਹੁਣ ਸਾਡੇ ਕੋਲ ਕੋਈ ਸਬੂਤ ਨਹੀਂ ਵੀ ਉਹਨਾਂ ਕੋਲੋਂ ਫੜੇ ਗਏ। ਸਰਕਾਰ ਕੋਲ, ਪੁਲਿਸ ਕੋਲ ਬਥੇਰੇ ਹਥਿਆਰ ਹੈ, ਜਿਹਤੇ ਮਰਜ਼ੀ ਪਾਈ ਜਾਵੇ, ਪਿੱਛੇ ਵੀ ਪਾਉਂਦੀ ਰਹੀ ਹੈ।
इस करके इस तरह का कोई फड़िया नहीं गया बदनाम करने वास्ते उन्होंने उन्होंने खिलाफ एक्शन करने वास्ते ही सरकार इस तरह के काम कर रही है। बापू जी ये जुड़िया हुआ सवाल है, तीन परचे भाई अमृतपाल सिंह के उपर हुए हैं, चौथा जिहड़ा है नजायज असले नूं लैके आर्म्स एक्ट के अधीन परचा कर दिता गया। देखो नजायज तो कोई नहीं, जिहड़े सरकार ने हथियार दिते है वह सरकार नूं पता, नजायज तो अपने कोल तो पा के कर सकती है ना, पिछे बथेरे बंब पाउंदी रही है असालटा पाउंदी रही है नौजवानों से, असीं आप अपनी अखी देखिया सरकार को बथेरा असला पिया उन्हूं उस ते पा के गैर कानूनी कर दिंदी है। चाल साहब तुहाडे तों जानना चाहांगे जिहड़ा केस होए ने दो हेट स्पीच दे कीते गए ने परचा दर्ज किया गया एक अजनाला घटना नूं लैके, ਤੁਸੀਂ ਕਿਵੇਂ ਦੇਖਦੇ ਹੋ ਪੁਲਿਸ ਨੇ ਜਿਹੜਾ ਅਜਨਾਲਾ ਘਟਨਾ ਨੂੰ ਲੈ ਕੇ ਕੀਤਾ ਗਿਆ ਉਸਦੇ ਵਿੱਚ ਕਿਹੜੀਆਂ ਧਾਰਾਵਾਂ ਲਾਈਆਂ ਨੇ ਦੋ ਹੇਟ ਸਪੀਚ ਨੂੰ, ਕਿਉਂਕਿ ਪੰਜਾਬ ਸਰਕਾਰ ਨੇ ਆਮ ਤੌਰ 'ਤੇ ਪਹਿਲਾਂ ਹੀ ਕਹਿ ਦਿੱਤਾ ਸੀ ਜਿਹੜਾ ਵੀ ਸੋਸ਼ਲ ਮੀਡੀਆ 'ਤੇ ਆਪਣੀ ਸਪੀਚ ਅਜਿਹੀ ਵਰਤੇਗਾ ਭਾਵੇਂ ਕਿਸੇ ਵੀ ਤਰ੍ਹਾਂ ਦੀ ਤਾਂ ਪ੍ਰਸ਼ਾਸਨ ਕਾਰਵਾਈ ਕਰੇਗਾ, ਪੰਜਾਬ ਪੁਲਿਸ ਕਾਰਵਾਈ ਕਰੇਗੀ। ਕੀ ਲੱਗਦਾ ਉਸ ਚੀਜ਼ ਨੂੰ ਮੱਦੇਨਜ਼ਰ ਇਹ ਸਭ ਕੁਛ ਹੋਇਆ? ਇੱਥੇ ਤਾਂ ਬੜਾ ਸਾਦੀ ਜਿਹੀ ਗੱਲ ਸੀ, ਇਹ ਸਰਕਾਰ ਦੀ ਅਜਨਾਲਾ ਇੰਸੀਡੈਂਟ ਕਿੰਨੇ ਦਿਨ ਦਾ ਹੋਇਆ ਹੈ, ਬਾਕੀ ਦੇ ਪਰਚੇ ਵੀ ਇੰਨੀ ਦੇਰ ਦੇ ਰਜਿਸਟਰ ਕੀਤੇ ਨੇ। ਅੰਮ੍ਰਿਤਪਾਲ ਸਿੰਘ ਜੀ ਪੰਜਾਬ ਦੇ ਵਿੱਚ ਵਿਚਰ ਰਹੇ ਸਨ, ਬੜੀ ਸਧਾਰਨੀ ਜ਼ਿੰਦਗੀ ਨਾਲ ਵਿਚ ਰਹੇ ਸੀ, ਫਿਰ ਉਹਨੂੰ ਅਰੈਸਟ ਕਰਕੇ ਅਤੇ ਉਹਨਾਂ ਕੇਸਾਂ ਦੇ ਵਿੱਚ ਟਰਾਈ ਕਰਦੇ, ਦਿਲਬੂਗੜ੍ਹ ਕਰਨ ਦੀ ਕੀ ਲੋੜ ਸੀ? ਅਸਾਮ 'ਚ ਚਾਰ ਆਦਮੀ ਉੱਥੇ ਪਹੁੰਚ ਗਏ ਨੇ, ਪੁਲਿਸ ਸਟੇਸ਼ਨ ਜਿਹੜਾ ਦਿਲਬੂਗੜ੍ਹ ਆ ਉਹਦੇ 'ਚ ਸਾਡੀ ਪੰਜਾਬ ਪੁਲਿਸ ਨੇ ਉਹਨਾਂ ਨੂੰ ਹਵਾਲੇ ਕਰਕੇ ਅਤੇ ਉਹ ਵਾਪਸ ਆ ਗਈ ਹੈ, ਅਤੇ ਅਜੇ ਵੀ ਪੰਜਾਬ ਦੀ ਪੁਲਿਸ ਨੇ ਕਲੀਅਰ ਨਹੀਂ ਕੀਤਾ ਵੀ ਅਸੀਂ ਅਰੈਸਟ ਕਰ ਲਿਆ, ਖਬਰਾਂ ਦੇਣ ਲੱਗ ਪਏ ਨੇ, ਇਹ ਲੁਕਾ ਕੇ ਰੱਖਣ ਵਾਲੀ ਕਿਹੜੀ ਗੱਲ ਸੀ? ਸੋ ਸਰਕਾਰ ਦੀ ਦੇਖੋ ਜਿਹੜਾ ਹੁਣ ਕਿਸੇ ਨੂੰ ਤੁਸੀਂ ਉਹਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਦੇ ਥੱਲੇ ਸ਼ਾਇਦ ਡਿਫੈਂਸ ਡਿਫੈਂਸ ਕਰਦੇ, ਇਹ ਡਿਸਟ੍ਰਿਕਟ ਮੈਜਿਸਟਰੇਟ ਆਰਡਰ ਪਾਸ ਕਰਦਾ, ਇਹਦਾ ਮਤਲਬ ਉਹਨੇ ਇੱਕਦਮ ਤਰੀਕ ਕਰ ਦਿੱਤਾ ਵੀ ਪਹਿਲੇ ਬੰਦਾ ਫੜਿਆ ਗਿਆ ਹੈ, ਫਿਰ ਆਰਡਰ ਪਾਸ ਹੋਏ ਨੇ, ਫਿਰ ਹਵਾਈ ਜਹਾਜ਼ ਦਾ ਪ੍ਰੋਗਰਾਮ ਹੋਇਆ, ਫਿਰ ਉੱਥੇ ਜਾ ਕੇ ਲੈਂਡ ਕੀਤੇ ਨੇ, ਉਹ ਵਾਪਸ ਆ ਗਏ ਨੇ, ਤਾਂ ਸਰਕਾਰ ਨੂੰ ਉਹਨੂੰ ਆਰਡਰ ਉਹ ਦੇਣਾ ਚਾਹੀਦਾ ਸੀ। ਜਿਹੜੀਆਂ ਤੁਹਾਡੀਆਂ ਖਬਰਾਂ ਆ ਰਹੀਆਂ ਨੇ ਉਹਦੇ ਅਨੁਸਾਰ ਹੈ ਕਿ ਉੱਥੋਂ ਬੰਦੇ ਫੜੇ ਨੇ, ਇੱਕ ਕਾਰ ਦੇ ਵਿੱਚੋਂ ਉਹਨਾਂ ਨੂੰ ਲੈ ਗਏ ਨੇ ਏਅਰਪੋਰਟ 'ਤੇ, ਏਅਰਪੋਰਟ ਤੋਂ ਜਾ ਕੇ ਉੱਥੇ ਚਲੇ ਗਏ ਨੇ। ਸੋ ਉਹਨਾਂ ਨੂੰ ਪਰਿਵਾਰ ਨੂੰ ਦੱਸ ਕੇ ਜਾਣਾ ਚਾਹੀਦਾ ਸੀ ਵੀ ਆਹ ਤੁਹਾਡੇ ਬੱਚੇ ਦੇ ਖਿਲਾਫ਼ ਆਰਡਰ ਹੈ, ਇਹਨੂੰ ਐਸ 'ਚ ਅਰੈਸਟ ਕੀਤਾ ਹੈ, ਡਿਸਟ੍ਰਿਕਟ ਮੈਜਿਸਟਰੇਟ ਨੂੰ ਜਿਹੜਾ ਸੀ ਉਹਦੇ 'ਤੇ ਕਾਪੀ ਸਰਵ ਕਰਨੀ ਚਾਹੀਦੀ ਸੀ। ਇਸ ਤਰ੍ਹਾਂ ਦਾ ਪਹਿਲੇ ਤਾਂ ਕਾਨੂੰਨ ਦੀ ਗੱਲ ਕਰੀਏ, ਹੁਣ ਸਰਕਾਰ ਹਰ ਵੇਲੇ ਕਹਿੰਦੀ ਹੈ ਕਾਨੂੰਨ ਦੀ ਗੱਲ ਕਰਦੀ, ਕਾਨੂੰਨ ਦੀ ਗੱਲ ਆਹ ਕਿਹੜਾ ਕਾਨੂੰਨ ਹੈ ਵੀ ਬੰਦੇ ਨੂੰ ਪਹਿਲੇ ਫੜਿਆ ਹੈ, ਉਹਦੇ ਡਿਟੈਂਸ਼ਨ ਆਰਡਰ ਆਲਰੇਡੀ ਮੈਜਿਸਟਰੇਟ ਨੇ ਦਸਤਖਤ ਕੀਤੇ ਨੇ ਅਤੇ ਉਹਦੇ ਨਾਲ ਲੈ ਕੇ ਅਸਾਮ ਲੈ ਗਏ ਨੇ। ਸੋ ਇਸ ਕਰਕੇ ਜੇ ਉਹਦੇ 'ਤੇ ਕ੍ਰਿਮੀਨਲ ਕੇਸ ਚੱਲਦੇ ਸੀ ਜਾਂ ਚੱਲਣੇ ਚਾਹੀਦੇ ਸੀ, ਫਿਰ ਉਹਨੂੰ NSA 'ਚ ਦਿਲਬੂਗੜ੍ਹ ਨੂੰ ਲੈ ਗਏ ਨੇ, ਟ੍ਰਾਇਲ 'ਤੇ ਇੱਥੇ ਹੋਣਾ ਹੈ, ਇਹਦਾ ਮਤਲਬ ਉਹ ਕੇਸ ਝੂਠੇ ਸੀ ਚਾਰੇ, ਜੇ ਝੂਠੇ ਨਾ ਹੁੰਦੇ ਤਾਂ ਉਹਨਾਂ ਦਾ ਟ੍ਰਾਇਲ ਕਰਦੇ ਪਤਾ ਨਹੀਂ 2 ਸਾਲ ਲੱਗਦੇ 3 ਸਾਲ ਲੱਗਦੇ, ਨੈਸ਼ਨਲ ਸਿਕਿਉਰਿਟੀ ਐਕਟ ਦੇ ਸਰਟੀਫਿਕੇਟ ਲੋੜ ਹੀ ਨਹੀਂ। ਸੋ ਇਸ ਕਰਕੇ ਸਰਕਾਰ ਜਿਹੜੀ ਹੈ ਇਹ ਨਹੀਂ ਮਹਿਸੂਸ ਕਰਦੀ ਕਿ ਅਸੀਂ ਲੋਕਾਂ ਨੂੰ ਕਹਿੰਦੇ ਕਾਨੂੰਨ ਦੀ ਗੱਲ ਕਰੋ ਕਿ ਆਪ ਹੀ ਕਾਨੂੰਨ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਅਰੈਸਟ ਕਰਨ ਦੇ ਨਾਲ ਅਰੈਸਟ ਹੋ ਜਾਏਗੀ, ਮਤਲਬ ਜਿਹੜਾ ਹੈ ਅਮਨ ਮਾਨ ਆ ਜਾਏਗਾ, ਮਤਲਬ ਇੱਕ ਬਲਦੀ ਅੱਗ ਦੇ ਹੋਸਟੇਲ ਪਾ ਦਿੱਤਾ ਸਰਕਾਰ ਨੇ। ਰਾਜਨੀਤਿਕ ਗੱਲਾਂ ਹੁੰਦੀਆਂ ਨੇ, ਰਾਜਨੀਤਿਕ ਗੱਲਾਂ ਹੈਗੀਆਂ ਨੇ, ਸਰਕਾਰ ਬੈਠ ਕੇ ਰਾਜਨੀਤਿਕ ਧਿਰਾਂ ਨਾਲ ਪੰਜਾਬ ਦੀਆਂ ਨਾਲ ਖਾਸ ਕਰਕੇ ਸਿੱਖਾਂ ਨਾਲ ਬੈਠ ਕੇ ਉਹਨਾਂ ਨਾਲ ਵਿਚਾਰ ਕਰੇ ਕਿ ਕਿਹੜੀ ਗੱਲ ਹੈ। ਤੁਸੀਂ ਲਗਾਤਾਰ ਦਬਾਅ ਬਣਾਇਆ ਜਾ ਰਿਹਾ ਸੀ, ਭਾਵੇਂ ਪੰਜਾਬ ਵਿਧਾਨ ਸਭਾ ਵਿਰੋਧੀ ਧਿਰ ਲਗਾਤਾਰ ਕਹਿ ਰਹੀ ਸੀ ਐਡੀ ਵੱਡੀ ਘਟਨਾ ਹੋ ਗਈ, SP ਦਾ ਸਿਰ ਪਾੜ ਦਿੱਤਾ, ਜ਼ਖਮੀ ਕਰ ਦਿੱਤੇ, ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ? ਦੂਜੇ ਪਾਸੇ CM ਸਾਹਿਬ ਅਮਿਤ ਸ਼ਾਹ ਨੂੰ ਮਿਲ ਕੇ ਆਉਂਦੇ ਨੇ, ਉੱਥੇ ਮੁਲਾਕਾਤ ਕਰਕੇ ਆਉਂਦੇ ਨੇ, ਜਿਹੜੀ ਫੋਰਸ ਦੀ ਟੁਕੜੀਆਂ ਆਉਂਦੀਆਂ ਨੇ ਇੱਥੇ ਪਹੁੰਚਦੇ ਨੇ, ਕੋਈ ਤਾਂ ਪਹਿਲਾਂ ਪਲਾਨ ਸੀਗਾ ਤਾਂ ਉਹਨਾਂ ਨੇ ਪ੍ਰੈਸ਼ਰ ਕਰ ਕੀਤਾ ਤਾਂ ਹੀ ਫਿਰ ਗ੍ਰਿਫਤਾਰ ਕੀਤੀ। ਜੀ ਪਲਾਨ ਜਿਹੜਾ ਨਾ, ਦੇਖੋ ਪੰਜਾਬ ਦੇ ਲੀਡਰਾਂ ਦੀ ਕਿਹਦੀ ਕਿਹਦੀ ਗੱਲ ਕਰੋਗੇ? ਪੰਜਾਬ ਦੇ ਲੀਡਰ ਇਸ ਵੇਲੇ ਪੰਜਾਬ ਦੀਆਂ ਮੁਸ਼ਕਲਾਂ ਦਾ ਕੋਈ ਮੁੱਦਾ ਉਠਾ ਰਹੇ ਨੇ? ਇੱਕ ਦੂਜੇ ਦੇ ਖਿਲਾਫ਼ ਦੂਸ਼ਣਬਾਜ਼ੀ ਹੈ, ਇੱਕ ਕਹਿੰਦਾ ਕਰਪਸ਼ਨ ਬੰਦ ਕਰ ਦਾਂਗੇ, ਦੂਜਾ ਕਹਿੰਦਾ ਹੈ ਸਜ਼ਾ ਦਵਾ ਦਾਂਗੇ ਜਿਹਨਾਂ ਨੇ ਬੇਅਦਬੀ ਕੀਤੀ ਹੈ, ਤੀਜਾ ਕਹਿੰਦਾ ਹੈ ਜਿਹੜਾ ਚਿੱਟਾ ਬੰਦ ਕਰ ਦਾਂਗੇ। ਹੋਇਆ ਕੁਛ? ਅਜੇ ਕਿਸੇ ਚੀਜ਼ ਨੂੰ ਵੀ ਮਾਨਤਾ ਮਿਲੀ ਹੈ? ਨਹੀਂ ਮਿਲੀ ਹੈ, ਤਾਂ ਮਤਲਬ ਜਿਹੜੇ ਹੁਣ ਇਹ ਕਿਉਂ ਨਹੀਂ ਕੋਈ ਕਹਿੰਦਾ ਵੀ ਚੰਡੀਗੜ੍ਹ ਪੰਜਾਬ ਦਾ ਦਿਓ ਵੀ ਇਹਨਾਂ ਨੂੰ, ਪੰਜਾਬੀ ਲਾਗੂ ਕਰਨੀ ਕਰੋ ਜੀ ਇਹਦੇ ਨਾਲ, ਇਹ ਕਿਉਂ ਨਹੀਂ ਕਹਿੰਦੇ ਵੀ ਪੰਜਾਬ ਦੇ ਵਿੱਚ ਜਿਹੜੀ ਜਿਹੜਾ ਖੇਤਰਾਂ ਦੀ ਝਗੜਾ ਹੈ ਵੀ ਪੰਜਾਬੀ ਬੋਲਦੇ ਜਿਹੜੇ ਏਰੀਆਜ਼ ਨੇ ਉਹ ਪੰਜਾਬ 'ਚ ਆਉਣੇ ਚਾਹੀਦੇ? ਮੁੱਦੇ ਕਰਦੇ ਪੰਜਾਬ ਦਾ ਐਸਾ ਸੱਤਿਆਨਾਸ਼ ਕਰ ਰਹੀ ਪੋਲੀਟੀਕਲ ਸਿਸਟਮ ਜਿਹੜੀ ਹੈ, ਉਹ ਬਿਲਕੁਲ ਹੀ ਪੰਜਾਬ ਦੀਆਂ ਅਸਲੀ ਜਿਹੜੀਆਂ ਮੁਸ਼ਕਲਾਂ ਹੈ ਉਹਨੂੰ ਹੱਲ ਕਰਨ ਦੀ ਕੋਈ ਵੀ ਨਹੀਂ ਕਦਮ ਪੁੱਟ ਰਿਹਾ। ਇੰਨੇ ਜਿਹੜੇ ਲੀਡਰ ਨੇ ਆਪਣੇ ਆਪ ਨੂੰ ਖੁਦ ਕਰਜ਼ੇ ਉੱਤੇ ਲੈ ਗਏ, ਤੁਸੀਂ ਆਪ ਦੇਖੋ ਵੀ ਪੰਜਾਬ ਦਾ ਜਿਹੜਾ ਪੋਲੀਟੀਕਲ ਸਿਸਟਮ ਆ ਉਹਦੇ ਵਿੱਚ ਝਗੜਾ ਇਹ ਆ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਕੁਝ ਲੋਕ ਕਹਿੰਦੇ ਨੇ ਜਿਹੜਾ ਜਿਹਨਾਂ ਨੂੰ ਇਹ ਕਹਿੰਦੇ ਅੱਤਵਾਦੀ ਕੋਈ ਰੈਡੀਕਲ ਕਹੀ ਜਾਂਦਾ ਕੋਈ, ਵੀ ਪੰਜਾਬ ਦੀਆਂ ਦਰਅਸਲ ਮੁਸ਼ਕਲਾਂ ਕੀ ਆ? ਹੁਣ ਮੁਸ਼ਕਲ ਇਹ ਆ ਵੀ ਜੇ ਅਜਨਾਲੇ 'ਚੋਂ ਬੰਦੇ ਨੂੰ ਫੜ ਕੇ ਲੈ ਗਏ ਨੇ ਤਾਂ ਛੱਡਿਆ ਕਿਉਂ? ਵੀ ਇਹਦਾ ਮਤਲਬ ਪਹਿਲੇ ਝੂਠਾ ਕੇਸ ਪਾਉਂਦੇ ਨੇ ਫਿਰ ਉਹਨੂੰ ਛੱਡਦੇ ਨੇ, ਅਤੇ ਜੇ ਅੰਮ੍ਰਿਤਪਾਲ ਸਿੰਘ ਉਹਨੂੰ ਛਡਾਉਣ ਲਈ ਲੈ ਗਿਆ ਇਹ ਕਿੱਦਾਂ ਕਹਿੰਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ?
ਵਿਆਪੀ ਸਾਡਾ ਸਿੱਖ ਪੰਥ ਵਿੱਚ ਉਹ ਕਿਸੇ ਨੇ ਨਹੀਂ ਕਿਹਾ ਉਹ ਕਹਿ ਰਹੇ ਨੇ ਜਿਨ੍ਹਾਂ ਦੀ ਕੋਈ ਵੈਲਿਊ ਨਹੀਂ ਪੰਜਾਬ ਦੇ ਪੋਲੀਟਿਕਸ 'ਚ। ਚੱਲ ਸਾਹਿਬ ਇਸ ਦੇ ਵਿੱਚ ਐਡ ਕਰਨਾ ਚਾਹਾਂਗਾ ਅੰਮ੍ਰਿਤਪਾਲ ਬਹੁਤ ਵੱਡਾ ਇਸ਼ੂ ਬਣਾ ਦਿੱਤਾ ਕਿ ਅੰਮ੍ਰਿਤਪਾਲ ਖਾਲਿਸਤਾਨ ਦੀ ਗੱਲ ਕਰਦਾ ਹੇਟ ਸਪੀਚ ਦਿੰਦਾ ਦੂਜੇ ਪਾਸੇ ਮੰਨਿਆ ਪੰਨਿਆ ਪਰ ਮੰਨਿਆ ਜਿਹੜਾ ਗੈਂਗਸਟਰ ਹੈਗਾ ਲਾਰੈਂਸ ਬਿਸ਼ਨੋਈ ਪਹਿਲੀ ਇੰਟਰਵਿਊ ਹੁੰਦੀ ਆ ਦੂਜੀ ਇੰਟਰਵਿਊ ਹੁੰਦੀ ਆ ਤਾਂ ਉਸਦੇ ਉੱਤੇ ਸ਼ਿਕੰਜਾ ਨਹੀਂ ਕੱਸਿਆ ਜਾਂਦਾ ਉਸਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਲਗਾਤਾਰ 9 ਸਾਲ ਤੋਂ ਕੋਈ ਸਜ਼ਾ ਨਹੀਂ ਦਿੱਤੀ ਕੋਈ ਉਹਨੂੰ ਇਸੇ ਤਰ੍ਹਾਂ ਲੈ ਕੇ ਤੁਰੇ ਫਿਰਦੇ ਲੱਗਦਾ ਧਿਆਨ ਡਿਵਰਟ ਕਰਨ ਦੀ ਕੋਸ਼ਿਸ਼ ਹੈਗੀ ਹੈ ਕਿ ਗੈਂਗਸਟਰਾਂ ਨੂੰ ਪਹਿਲ ਦੇ ਰਹੀ ਹੈ ਸਰਕਾਰ ਹੈ ਭਾਵੇਂ ਗੁੰਮਰਾਹ ਕਰਦੀ ਹੈ ਲੋਕਾਂ ਨੂੰ ਇਹ ਤਾਂ ਗੱਲ ਹੈਗਾ ਜੀ ਹੁਣ ਲਾਰੈਂਸ ਜਿਹੜਾ ਹੈ ਬਿਸ਼ਨੋਈ ਨੇ ਇੰਨੀ ਦੇਰ ਬਾਅਦ ਕਿਉਂ ਇਹ ਗੱਲ ਕਹੀ ਹੈ ਜਦੋਂ ਉਹ ਪਹਿਲਾਂ ਵੀ ਖਾਲਿਸਤਾਨ ਦੀ ਉਹਨਾਂ ਦੇ ਗੱਲ ਕਰਦੇ ਸੀ ਉਹ ਮਾਈਕ ਕਰਦਾ ਸੀ ਲਾਰੈਂਸ ਬਿਸ਼ਨੋਈ ਦੀ ਟੀ-ਸ਼ਰਟ ਪਾਈ ਹੁੰਦੀ ਸੀ ਸੰਤਪੁਰ ਜਿਹੜਾ ਸਾਹ ਬੋਲਿਆ ਨਾ ਅੰਮ੍ਰਿਤਪਾਲ ਸਿੰਘ ਜੀ ਇਹਨਾਂ ਜਿਹੜਾ ਪਹਿਲੇ ਕਿਉਂ ਨਹੀਂ ਬੋਲਿਆ ਇਹ ਸਰਕਾਰ ਜਿਹੜੀ ਹੈ ਕੋਈ ਨਾ ਕੋਈ ਜਿਹੜੀ ਇਸ ਤਰ੍ਹਾਂ ਦੀ ਟੇਢੀ ਕੀ ਬਣਾਉਣੀ ਸ਼ੁਰੂ ਕਰ ਦਿੰਦੀ ਜਿਹਦਾ ਲੋਕਾਂ ਦਾ ਧਿਆਨ ਜਿਹੜਾ ਹੈ ਅਸਲੀ ਮੁੱਦਿਆਂ ਤੋਂ ਜਿਹੜਾ ਭਟਕ ਗਿਆ ਇਸ ਕਰਕੇ ਉਹਦਾ ਜਿਹੜਾ ਹੈ ਬਿਸ਼ਨੋਈ ਨੂੰ ਇੱਕ ਗੈਂਗਸਟਰ ਹੁਣ ਵਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਕਿੰਨੇ ਲੋਕਾਂ ਨੇ ਬਿਆਨ ਦਿੱਤੇ ਸੀ ਕਿ ਦਰਅਸਲ ਇਹ ਚਿੱਟਾ ਵੇਚਦਾ ਉਹਨੂੰ ਕੀ ਕਰ ਲਿਆ ਸੀ ਕੁਝ ਵੀ ਨਹੀਂ ਆ ਹੁਣ ਆਣ ਕੇ ਜੇ ਅਰੈਸਟ ਹੋਈ ਹੋਵੇ ਜਿਹੜਾ ਹੈ ਫੇਲ ਹੋ ਗਈ ਹੈ ਇਸ ਕਰਕੇ ਇਹ ਮੁੱਦੇ ਸਾਡੇ ਨਹੀਂ ਹੈਗੇ ਸਾਡੇ ਮੁੱਦੇ ਪੰਜਾਬ ਦੇ ਜਿਹੜੇ ਨੇ ਉਹ ਰੀਅਲ ਮੁੱਦਿਆਂ ਨੂੰ ਕੋਈ ਟੱਚ ਨਹੀਂ ਕਰ ਰਿਹਾ ਇਸ ਵੇਲੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਇਸ ਵੇਲੇ ਆਪਣੇ ਆਪ ਨੂੰ ਰਾਜ ਭਾਗ 'ਚ ਰਹੀਆਂ ਨੇ ਚਾਹੇ ਰਹਿ ਰਹੀਆਂ ਨੇ ਉਹਨਾਂ ਨੂੰ ਪੰਜਾਬ ਦੇ ਨਾਲ ਸਰੋ ਕੋਈ ਨਹੀਂ ਹੁਣ ਇਸ ਗੱਲ ਦੇ ਬਦਕਿਸਮਤੀ ਕਿੱਡੀ ਹੋ ਸਕਦੀ ਕਿ ਚੰਡੀਗੜ੍ਹ ਹੈ ਚੰਡੀਗੜ੍ਹ ਦੇ ਕਹਿੰਦੇ ਜੀ ਪੰਜਾਬ ਦਾ ਹੋਣਾ ਚਾਹੀਦਾ ਸੀ ਚੰਡੀਗੜ੍ਹ ਦੇ ਵਿੱਚ 60% ਮੁਲਾਜ਼ਮ ਪੰਜਾਬ ਦੇ ਚਾਹੀਦੇ ਨੇ 40% ਹਰਿਆਣੇ ਦੇ ਚਾਹੀਦੇ ਰਾਜ ਹੈ ਨਾ ਤੁਸੀਂ ਜਾ ਕੇ ਕਿਸੇ ਦਫ਼ਤਰ 'ਚ ਦੇਖ ਲਓ ਪੰਜਾਬ ਦਾ ਕੋਈ ਨਵਾਂ ਬੰਦਾ ਭਰਤੀ ਹੋ ਰਿਹਾ ਇਹ ਮੁੱਦਾ ਕਿਉਂ ਨਹੀਂ ਉਠਾਉਂਦੇ ਇਹ ਪੋਲੀਟੀਕਲ ਗੱਲ ਨਹੀਂ ਕਿ ਮੈਂ ਥੋੜ੍ਹੀ ਉਠਾਉਣੀ ਹੈ ਜਾਂ ਸਾਡੀ ਕਿਸੇ ਸੰਸਥਾ ਨੇ ਜਿਹੜੀ ਐਨ ਜੀ ਓਜ਼ ਹੈਗੇ ਨੇ ਉਹਨਾਂ ਥੋੜ੍ਹੀ ਉਠਾਉਣੀ ਇਹ ਪੋਲੀਟੀਕਲ ਗੱਲਾਂ ਨੇ ਇਹ ਕੋਈ ਨਹੀਂ ਕਰਦਾ ਪਰ ਸੈਂਟਰ ਵਾਲੀ ਸਰਕਾਰ ਵੀ ਇਹ ਗੱਲਾਂ ਇਸ ਕਰਕੇ ਨਹੀਂ ਕਰਨ ਦਿੰਦੀ ਵੀ ਪੰਜਾਬ ਦੇ ਮੁੱਦਿਆਂ ਦਾ ਜਿਹੜਾ ਹੈ ਆਲ ਟੂਗੈਦਰ ਜਿਹੜਾ ਹੈ ਉਹਦਾ ਰਵੱਈਆ ਹੀ ਬਦਲ ਦਿੱਤਾ ਜਿਹੜਾ ਲੋਕਾਂ ਦਾ ਹੁਣ ਲੋਕਾਂ ਨੂੰ ਕੋਈ ਜਾਨਮਾਲ ਦੀ ਖਤਰਾ ਤਾਂ ਨਹੀਂ ਅੰਮ੍ਰਿਤਪਾਲ ਸਿੰਘ ਨੇ ਐਸੀ ਮੂਵਮੈਂਟ ਚਲਾਈ ਹੈ ਨਸ਼ਾ ਬੰਦ ਕਰਨ ਦੀ ਉਹ ਨਾ ਬਾਦਲ ਕਰ ਸਕਿਆ ਹੈ ਨਾ ਚੰਨੀ ਕਰ ਸਕਿਆ ਸੀ ਨਾ ਕੈਪਟਨ ਕਰ ਸਕਿਆ ਨਾ ਅੱਜ ਤੱਕ ਹੁਣ ਮਾਨ ਕਰ ਸਕਿਆ ਹੈ ਇਹ ਗੱਲ ਕਿਉਂ ਨਹੀਂ ਕਰਦੇ ਵੀ ਅਸੀਂ ਫੇਲ ਹੋ ਗਏ ਹਾਂ ਜੇ ਉਹਦੀ ਇੱਕ ਵਧੀਆ ਔਕੜ ਵੇਖੀ ਜਾਂਦੇ ਨੇ ਉਹਦਾ ਗੁਣ ਕਿਉਂ ਨਹੀਂ ਦੇਖਦੇ ਵੀ ਹਜ਼ਾਰਾਂ ਮੁੰਡੇ ਜੇ ਆਪਣੇ ਸਿੱਧੇ ਰਾਹ 'ਤੇ ਆਣ ਕੇ ਜ਼ਿੰਦਗੀ ਠੀਕ ਬਸਰ ਕਰਦੇ ਨੇ ਉਹਨਾਂ ਦੇ ਪਰਿਵਾਰ ਬਚਦੇ ਨੇ ਉਹਨਾਂ ਦੀਆਂ ਬਹੂ ਬੇਟੀਆਂ ਬਚਦੀਆਂ ਨੇ ਉਹਨਾਂ ਦੇ ਬਜ਼ੁਰਗ ਮਾਤਾ ਪਿਤਾ ਦੀ ਜਿਹੜੀ ਹੈ ਜ਼ਿੰਦਗੀ ਸੌਖੀ ਨਿਕਲਦੀ ਹੈ ਸੋ ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਹੈ ਬਿਲਕੁਲ ਗੈਰ ਕਾਨੂੰਨੀ ਹੋ ਰਹੀ ਹੈ ਔਰ ਗੈਰ ਕਾਨੂੰਨੀ ਕਰਾਉਣ 'ਤੇ ਜਿਹੜੇ ਸਾਡੇ ਲੀਡਰ ਨੇ ਭਾਵੇਂ ਉਹ ਕਿਸੇ ਪਾਰਟੀ ਦੇ ਉਹ ਬੜਾ ਵੱਡਾ ਰੋਲ ਅਦਾ ਕਰਦੇ ਬਾਪੂ ਜੀ ਲਗਾਤਾਰ ਸਰੋਤਰ ਜਲੰਧਰ ਇਹ ਕਹਿੰਦੇ ਨਜ਼ਰ ਆ ਰਹੇ ਸੀਗੇ ਕਿ ਗ੍ਰਿਫਤਾਰੀ ਨੇ ਇੱਕੋ ਬੜਾ ਕਰਾਰ ਕਰ ਦਿੱਤਾ ਪਰ ਪਹਿਲਾਂ ਜਿਹੜੇ ਪੰਜਾਬ ਪੁਲਿਸ ਦੇ ਕਈ ਸੂਤਰ ਸੀਗੇ ਉਹ ਹੀ ਕਹਿ ਰਹੇ ਸੀ ਕਿ ਗ੍ਰਿਫਤਾਰੀ ਹੋ ਚੁੱਕੀ ਹੈ ਤਾਂ ਵੀ ਮਤਲਬ ਆਊਟ ਆਫ ਸਟੇਟ ਲੈ ਕੇ ਜਾ ਸਕਦੇ ਹੈ ਤਾਂ ਕੀ ਲੱਗਦਾ ਇਸ ਚੀਜ਼ ਦੇ ਵਿੱਚ ਵੀ ਗੁੰਮਰਾਹ ਕੀਤਾ ਜਾ ਰਿਹਾ ਵੀ ਗ੍ਰਿਫਤਾਰੀ ਹੋਈ ਹੈ ਜਾਂ ਨਹੀਂ ਹੋਈ ਕਈ ਸੋਸ਼ਲ ਮੀਡੀਆ ਦੇ ਉੱਤੇ ਵੀ ਕਿਹਾ ਜਾ ਰਿਹਾ ਕਿ ਉਹਨਾਂ ਕਸਦਾ ਨਾਲ ਕਹਿ ਰਿਹਾ ਕਿ ਗ੍ਰਿਫਤਾਰੀ ਨਹੀਂ ਹੋਈ ਇਹ ਕੀ ਅਸਲ ਦੇ ਵਿੱਚ ਜਿਹੜਾ ਪਿਛਲਾ ਇਤਿਹਾਸ ਵੀ ਹੈ ਜਿਹੜਾ ਜਿਸ ਟਾਈਮ ਉਹ ਦੌਰ ਚੱਲਿਆ ਜਦੋਂ ਇਸ ਤਰ੍ਹਾਂ ਦੇ ਸਰਕਾਰ ਕਰਦੀ ਸੀ ਵੀ ਘੋੜਾ ਕਰਾਰ ਦਿੰਦੇ ਸੀ ਭਾਈ ਗੁਰਦੇਵ ਸਿੰਘ ਕੌਂਕੇ ਦੀ ਮਿਸਾਲ ਹੈ ਉਹਨਾਂ ਨੂੰ ਘਰ ਤੋਂ ਚੱਕ ਕੇ ਲੈ ਗਈ ਪੁਲਿਸ ਤਸ਼ੱਦਦ ਕਰਿਆ ਸ਼ਹੀਦ ਕਰ ਦਿੱਤਾ ਪਰੰਤੂ ਅੱਜ ਤੱਕ ਸਰਕਾਰ ਉਹਨਾਂ ਦੀ ਰਿਪੋਰਟ ਨਹੀਂ ਪੇਸ਼ ਕਰ ਸਕੀ ਭਗੌੜਾ ਹੀ ਕਰਾਰ ਦੇ ਰਹੀ ਹੈ ਸੋ ਸਾਨੂੰ ਸ਼ੱਕ ਹੈ ਸਰਕਾਰ ਦੀ ਨੀਤ 'ਤੇ ਵੀ ਉਹ ਇਹਨਾਂ ਦਾ ਫੇਕ ਇਨਕਾਊਂਟਰ ਕਰ ਸਕਦੀ ਹੈ ਜਿਹੜਾ ਪਿੱਛੇ ਕਰਦੀ ਰਹੀ ਉਹਦੇ ਵਾਸਤੇ ਸਰਕਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਜ਼ਿੰਮੇਵਾਰ ਹੋਏਗੀ ਜੇਕਰ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਕੰਮ ਚੁੱਕਿਆ ਵੀ ਉਹਨਾਂ ਨੂੰ ਝੂਠੇ ਮੁਕਾਬਲੇ 'ਚ ਸ਼ਹੀਦ ਕਰਨ ਦੀ ਗੱਲ ਕੀਤੀ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਇਮਾਨ ਸਿੰਘ ਖਾਰਾ ਹੋਰਾਂ ਨੇ ਚਿੱਠੀਆਂ ਲਿਖੀਆਂ ਨੇ ਪ੍ਰਧਾਨ ਮੰਤਰੀ ਨੇ ਰਾਸ਼ਟਰਪਤੀ ਨੇ ਉਹਨਾਂ ਨੂੰ ਚਿੱਠੀਆਂ ਲਿਖੀਆਂ ਨੇ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਰਾਈਟ ਆਫ ਕਿਸ ਤਰੀਕੇ ਨਾਲ ਤੁਸੀਂ ਕੀ ਐਕਸ਼ਨ ਲੈ ਰਹੇ ਹੋ ਦੇਖੋ ਐਕਸ਼ਨ ਤਾਂ ਅਸੀਂ ਤੁਹਾਨੂੰ ਦੱਸ ਦਿੱਤਾ ਹੈ ਕਿ ਜਿੱਥੇ ਬਾਕੀ ਬੰਦੀ ਸਿੰਘ ਲਗਾਨੀ ਜਿਹਦੇ ਦੱਸ ਦਿੱਤਾ ਬਾਪੂ ਜੀ ਕਿ ਬਾਕੀ ਬੰਦੀ ਸਿੰਘਾਂ ਦੀ ਅਸੀਂ ਤਾਂ ਬੰਦੀ ਸਿੰਘਾਂ ਨੂੰ ਪਹਿਲਿਆਂ ਨੂੰ ਰਿਹਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਸੈਂਕੜੇ ਦੇ ਲੱਖਾਂ ਗਰੁੱਪ ਕਰਨ ਦੀ ਕੋਸ਼ਿਸ਼ ਕਰ ਰਹੇ ਅਸੀਂ ਇਸ ਗੱਲ 'ਤੇ ਪਰਪੱਤ ਰਵਾਂਗੇ ਕਿ ਜਿਹੜੇ ਬੰਦੇ ਹੁਣ ਵੀ ਤੁਸੀਂ ਝੂਠੇ ਫੜਦੇ ਇਹਨਾਂ ਨੂੰ ਵੀ ਨਾਲ ਰਿਹਾਈ ਕਰੋ ਬਾਕੀ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਹੈ ਇਹ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈਗਾ ਇਹਦੇ ਥੱਲੇ ਇੱਕ ਟ੍ਰਿਬਿਊਨਲ ਕੌਨਸਟੀਟਿਊਟ ਹੁੰਦਾ ਹੈ ਉਹਦੇ ਕੋਲ ਪੇਸ਼ ਕਰਦੇ ਨੇ ਇਹ ਪਤਾ ਨਹੀਂ ਹੁਣ ਧਰਨਾ ਦੇ ਚੰਡੀਗੜ੍ਹ ਦੇ ਜਾਂ ਪੰਜਾਬ ਦੇ ਜਿਹੜਾ ਹਾਂਜੀ ਪੰਜਾਬ ਹਾਈਕੋਰਟ 'ਚ ਕਰਨਾ ਚਾਹੀਦਾ ਉਹਨੂੰ ਆਸਾਮ ਲੈ ਗਏ ਨੇ ਆਸਾਮ ਲਿਆਉਣ 'ਤੇ ਪਤਾ ਨਹੀਂ ਹੁਣ ਕੋਈ ਹੋਰ ਕੀ ਗੈਰ ਕਾਨੂੰਨੀ ਕਰਦੇ ਨੇ ਇਸ ਦੇ ਵਿੱਚ ਇਹ ਵੀ ਹੋ ਸਕਦਾ ਜਿਵੇਂ ਉਹ ਕਹਿੰਦੇ ਕਿ ਭਗੌੜਾ ਕਰਾ ਰਹੇ ਇਹ ਐਨ ਐਸ ਪੀ ਦਾ ਜਨਰਲ ਸਿਕਿਉਰਿਟੀ ਐਕਟ ਹੈ ਇਹ
इस गल तो जिहड़ा है दूर जाने लई उन्होंने एनएसए जिहड़ा है ला दिता है तदे एकदम रेंज करके देखो ना सारा प्री प्लान है। कोई कुछ सजना ने दसिया है कि पहले जिहड़े इंसीडेंट होए फिर मानदा जिहड़ा है दिल्ली जाना होम सैक्रेटरी होम मिनिस्टर नूं मिलना फिर इत्थे फोर्सेस जिहड़ियां फिर इत्थे रौला पाउणा कि उन्हां नूं पढ़ना चाहिए फिर अल्टीमेटली जिहड़ा पढ़ लिया है हुण कल जदों उन्हां नूं पढ़िया है सवेर तों इन्नियां मतलब छिया सत्ता डिस्ट्रिक्ट दियां जिहड़ियां सी पुलिस फोर्सेस उहदे मगर हर कदम ते उहदे मगर लगे ते इस करके इह जिहड़ी सी प्री प्लांड हैगी है ਕਿੰਨੀ ਵੱਡੀ ਇਹ ਵੀ ਹੁਣ ਦੇਖੋ ਨਾ ਇੱਡਾ ਵੱਡਾ ਕਮਿਸ਼ਨਰ ਦੇ ਰੈਂਕ ਦਾ ਆਦਮੀ ਕਹਿੰਦਾ ਵੀ ਨਹੀਂ ਅਰੈਸਟ ਕੀਤਾ ਅਤੇ ਖਬਰਾਂ ਜਾ ਕੇ ਵੀ ਅਰੈਸਟ ਕਰ ਲਿਆ ਹੈ ਕੀ ਕ੍ਰੈਡੀਬਿਲਟੀ ਰਹਿਣ ਦਿੰਦੀ ਇੱਕ ਸਰਕਾਰ ਇੰਨਾ ਗਟਸ ਨਹੀਂ ਹੈਗੇ ਇੰਨਾ ਝੂਠ ਬੋਲਦੀ ਹੈ ਵੀ ਇੱਕ ਗੱਲ ਹੋ ਚੁੱਕੀ ਉਹਦੇ ਤੇ ਵੀ ਪੂਰੀ ਕਰਦੇ ਲੋਕਾਂ ਨੂੰ ਦੱਸਣ ਵੀ ਅਸੀਂ ਗ੍ਰਿਫਤਾਰ ਕੀਤਾ ਇਹਨਾਂ ਕਾਰਨਾਂ ਕਰਕੇ ਕੀਤਾ ਉਹਨੂੰ ਆਰਡਰ ਸਰਵ ਕੀਤਾ ਜਾਂਦਾ ਉਹਦੇ ਘਰਦਿਆਂ ਨੂੰ ਦੱਸਿਆ ਜਾਂਦਾ ਵੀ ਤੁਹਾਡਾ ਬੰਦਾ ਫੜ ਕੇ ਆ ਲੈ ਗਿਆ ਅਤੇ ਆ ਜੇ ਇਹਦੇ ਐਲੀਗੇਸ਼ਨ ਇਹ ਗੱਲ ਹੈ ਨਹੀਂ ਸਾਰਿਆਂ ਨੂੰ ਇਸ ਕਰਕੇ ਉਸ ਕਨਫਿਊਜ਼ਨ 'ਚ ਪਾਇਆ ਜਿਹੜੀ ਕਿ ਗੈਰ ਕਾਨੂੰਨੀ ਇੱਥੋਂ ਹੀ ਜਾਣਦੀ ਹੈ ਵੀ ਇਹ ਪਤਾ ਨਹੀਂ ਜਿਸ ਤਰ੍ਹਾਂ ਬਾਪੂ ਜੀ ਨੇ ਕਿਹਾ ਅਨਡਾਊਂਡਰੀ ਕਰ ਦਿੰਦੀ ਕਰ ਸਕਦੇ ਨੇ ਠੀਕ ਹੈ ਜੀ ਇੱਕ ਆਖਰੀ ਸਵਾਲ ਹੈ ਬਲਜਿੰਦਰ ਜੀ ਤੁਹਾਡੀ ਕੀ ਪ੍ਰਤੀਕਿਰਿਆ ਕਿਉਂਕਿ ਬੀਤੇ ਦਿਨ ਜਿਸ ਤਰ੍ਹਾਂ ਤੁਸੀਂ ਅਜਨਾਲਾ ਘਟਨਾ 'ਤੇ ਵੀ ਬਿਆਨ ਦਿੱਤਾ ਸੀਗਾ ਹੁਣ ਪੁਲਿਸ ਨੇ ਕਾਰਵਾਈ ਕੀਤੀ ਹੈ ਕੀ ਕਹੋਗੇ ਦੇਖੋ ਕੌਮੀ ਇਨਸਾਫ ਮੋਰਚੇ ਨੇ ਜਿਹੜੀ ਮੇਰੀ ਡਿਊਟੀ ਲਾਈ ਹੈ ਕਿ ਮੈਂ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਦੇ ਆਗੂਆਂ ਨਾਲ ਤਾਲਮੇਲ ਕਰਕੇ ਮੋਰਚੇ ਨੂੰ ਮਜ਼ਬੂਤ ਕਰਨਾ ਨੰਬਰ ਇੱਕ ਨੰਬਰ ਦੋ ਕੌਮੀ ਇਨਸਾਫ ਮੋਰਚਾ ਜਿਹੜੇ ਨਿਸ਼ਾਨਿਆਂ ਲਈ ਲੱਗਿਆ ਅੱਜ ਬਲਵਿੰਦਰ ਸਿੰਘ ਅਤੇ ਲੋਕ ਅਧਿਕਾਰ ਲੈ ਉਹਨਾਂ ਨਿਸ਼ਾਨਿਆਂ ਨੂੰ ਸਮਰਪਿਤ ਹੋ ਕੇ ਇਹਨਾਂ ਦੇ ਨਾਲ ਖੜੀ ਹੈ ਉਹਦੇ ਸੰਬੰਧੀ ਸਵਾਲ ਕੀਤਾ ਜਾਵੇ ਤਾਂ ਮੈਂ ਜਵਾਬ ਦਿੰਦਾ ਤੁਹਾਡਾ ਅੰਮ੍ਰਿਤਪਾਲ ਉੱਤੇ ਹੋਈ ਕਾਰਵਾਈ ਦੀ ਕੁਛ ਕਹਿਣਾ ਨਹੀਂ ਬਸ ਠੀਕ ਹੈ ਮਾੜੀ ਗੱਲ ਹੈ ਨਿਖੇਧੀ ਕਰਦੇ ਹਾਂ ਸਾਡੇ ਸੀਨੀਅਰ ਆਗੂਆਂ ਨੇ ਜਿਹੜਾ ਜਵਾਬ ਦਿੱਤਾ ਹੈਗਾ ਉਹਨਾਂ ਦੇ ਨਾਲ ਬੈਠੇ ਹਾਂ ਤਾਂ ਇਹ ਨਾਲ ਹੈ ਜੀ ਇੱਕ ਥੋੜ੍ਹੀ ਜਿਹੀ ਗੱਲ ਨਾਲ ਨਹੀਂ ਇਹ ਤਾਂ ਸਾਡਾ ਮੋਰਚੇ ਦੇ ਬੜੇ ਮਤਲਬ ਵਿਆਪੀ ਤਕੜੇ ਥੰਮ ਨੇ ਅਸੀਂ ਨਿੱਕੀ ਨਿੱਕੀ ਜਿਹੜੀ ਗੱਲ ਹੁੰਦੀ ਪ੍ਰੈਸ ਦੇ ਵਿੱਚ ਆ ਜਾਂਦੀ ਹੈ ਉਹ ਸਾਡੇ 'ਤੇ ਨਾ ਵੀ ਆਵੇ ਤਾਂ ਚੰਗਾ ਅਸੀਂ ਤਾਂ ਬੇਨਤੀ ਕਰਾਂਗੇ ਪਹਿਲੇ ਸਾਨੂੰ ਕੋਲ ਕਲੈਰਿਟੀ ਕਿ ਤੁਹਾਡੇ ਕੋਲ ਬੋਲਿਆ ਜਾਂਦਾ ਤਾਂ ਪ੍ਰੈਸ ਚਾਹੁੰਦੀ ਹੈ ਹਾਂਜੀ ਜਦੋਂ ਤੁਹਾਡੇ ਵੱਲੋਂ ਕੋਈ ਨਹੀਂ ਚਲੋ ਕੋਈ ਨਹੀਂ ਬੋਲਿਆ ਗਿਆ ਹੁਣ ਇਹ ਬੋਲ ਦਿੰਦੇ ਅਸੀਂ ਕਿ ਸਾਡੇ 'ਤੇ ਕੋਈ ਇੱਕ ਦੂਜੇ 'ਤੇ ਡਿਫਰੈਂਸ ਨਹੀਂ ਕੋਈ ਮਤਭੇਦ ਨਹੀਂ ਸਾਰੇ ਦੇ ਸਾਰੇ ਮੋਰਚਾ ਸੰਚਾਲਕ ਦੇ ਨੇ ਉਹ ਇੱਕ ਵੋਟ ਕਿਸੇ 'ਤੇ ਕਿਸੇ ਨੂੰ ਰੰਜਿਸ਼ ਨਹੀਂ ਹੈ ਠੀਕ ਹੈ ਜੀ